प्रचार लिए आए थे कहो जहा हंगारा जरा क्योंकि बूसोवाल पिंड नवतेज चीमा का पिंड है। देखो सारा सुल्तानपुर चाहता सी कि मैं इतों इलेक्शन लड़ा तो अज जो इलेक्शन वाला काम है वो पिंड बूसोवाल तो शुरू करती है कैंपेन तो जोड़ा हंगारा है तुम वेख ही लिया कि पापा जी ने तो वास्ते कह दिता कि पार्टी भी छड़ देंगे अगर पार्टी पापा जी कढ़ती है मान लो कि यह डिसीजन लेंदी है तो डिसीजन की होगा। उस मेरा डिसीजन पहले दिन तो बड़ा क्लीयर है कि मैं सुल्तानपुर लोधी तो इलेक्शन लड़नी है। मैं सुल्तानपुर तो बार सोचता ही नहीं। मैं इस वक्त पूछ रहा क्योंकि जद्दी पुश्ती कांग्रेसी हो तुम राणा गजीत सिंह जो कांग्रेसी ने अगर उन्होंने पार्टी को कोई नुकसान होंगे वो बारे पार्टी चो का नुकसान होना सोचने वाली गल ही नहीं। अं तो लोगों की सेवा करनी है करी जाने चिट्ठी पा दी है ना कि पार्टी चो कढ़ दो इन्हों विधायकों की चिट्ठी का कोई मैं मेना नहीं रखता उन्होंने आपकी इलेक्शन से सोचना चाहिए रादर दिन चिट्ठी लिखने वास्ते। इस पिंड चो किन्ने क लोग जो बूसोवाल पिंड चो किन्ने क लोग जो तुहाडे नाल अज तुरे आ थानू दसण दे सारा पिंड तुर पिया जी। नवतेज पिंड नवतेज टीमे जद्दी पिंड तो अज तुहाडे फादर साहब ने शुरुआत की हंगारा मिले तैन देखो आप पिंड वाले नाल खड़े आ सारे तो हंगारा तुम वेख ही रहे हो मैं दस की लड़ है इतने बूसोवाल हजार मंदिर बोर्ड है जी आदमियों कोई सर जी पांच पांच मरले प्लाट कहते ही देने जी अजे तक किसी ने एक मरला भी थान नहीं दिता नहीं वो तो देखो सरकार वालों राणा गुरजीत सिंह भी सके तो एम एल ए नवतेज सिंह चीमा भी कैबिनेट मंत्री से राणा गुरजीत सिंह। हाँ जी तो तुम राणा गुरजीत सिंह क्यों नहीं कहते कि उन्होंने पांच पांच मरले दवाने से पंजाब के राणा गुरजीत सिंह एड्डी दूर आई साड़ी पहुँच नहीं तो अं मतलब ये तो सानू तो बार से तो इन्हें किसी पर मरला थान नहीं दिता हूँ इंद्र प्रताप जी तो विश्वास है। हाँ जी हाँ जी हाँ जी हाँ जी दवाओगे जी के पुत तो विश्वास होंगे किसी तो नहीं होंगे कोई पुत चंगा होंगे कोई मतलब थोड़ा जहा मापिया नवतेज सिंह चीमा हाथों खेडिया इतने गलियों के खेडिया। हाँ जी अपने पिंड के ही एम एल ए छड़ के दूसरे पास जा रहे जो कपूरथले तो आए ये मतलब जिस तरह किसी की सियासत होंगी है वो मतलब अपनी सियासत आप ही खाई गया तो पिंड वालों तो कौडी भी नहीं दिती जी। हाँ जी मैं जोगिंद्र कुमार मैंबर पंचायत पिंड बूसोवाल ये दूसरी टर्म के अपने कांग्रेस वालों मैंबर बन चुका है। जदों तो असी दूसरी टर्म च आए हैं जी साढ़े नाल बहुत धक्का होया जी धक्का इदा होया मेरा भतीजा लगा हुआ सी टैंकी ते एस सी कोटा सी ते मेरा भतीजा लगा हुआ सी टैंकी ते काम करदा पिया सी उहनू इन्हां ने हटा के अपना बंदा टैंकी ते भर्ती कीता जी बहुत साढ़े नाल धक्का होया ठीक है जी ते असी इस करके इस वार राणा इंद्र प्रताप सिंह नाल जुड़े हैं। पिंड का विकास जी होया वा पिंड का विकास होया जिहड़ी इट लगी सी अपने हैलीपैड ते वो चक के लिया के सारी पिंड च लाती आ ते वो पूरी भी नहीं अजे अजे डेरियां ते बहुत विकास बाकी पिया अजे। गरीबा नु थान तंगी घर घर इन तंगी गरीबा नु थान दिता रहा मदद नहीं दिखे गए गरीब बेचारे आगाज किया चीमा दे पिंड तों गेम पाती यार मेरा मन नहीं सी कि मैं इत्थे आवां लेकिन यह असूलों के खिलाफ है किसी कैंडीडेट दे तुम जाके प्रचार करो पिंड च ये कोई ज़्यादा चंगी गल नहीं है। लेकिन जदों उन्होंने सोनिया गांधी जी नूं यह कहा कि भई राणा गुरजीत सिंह नूं पार्टी चो कढ़ दिओ मैं क्या पुत तेनों मैं पिंडों कढ़ा गया हटूं पार्टी तो तू मैनूं कढ़ाए ना कढ़ाए हुण मैं इत्थे पांच सत्त किले जमीन लैके गऊआं पालनियां घोड़े पालने बूसोवाल ची क्यों दुश्मनी और दोस्ती अक्ष अख पाई दी आ जे मैं कपूरथले बैठा रहा बूसोवाल बैठा रहा साड़ी कादी दोस्ती ते कादी दुश्मनी जिहड़ा अज इन्ना तामझाम इन्ना काफला सी एक प्रदर्शन सी ये लोगों नूं पुछो
ਉਹ ਕੀ ਚਾਹੁੰਦੇ ਆ ਜਿੱਤ ਦਾ ਪ੍ਰਤੀਕ ਹੈ ਜੀ ਨਹੀਂ ਇਹ ਲੋਕ ਜ਼ਿਆਦਾਤਰ ਇੱਥੋਂ ਦੇ ਸੀ ਜਾਂ ਕਪੂਰਥਲਾ ਦੇ ਦੇਖੋ ਗੱਲ ਇਸ ਤਰ੍ਹਾਂ ਹੈ ਤੁਸੀਂ ਲੋਕਲ ਹੋ ਤੁਹਾਨੂੰ ਆਪਣੀ ਵਾਈਟ ਚ ਕਹਿਣਾ ਪਊਗਾ ਕਿ ਲੋਕ ਇੱਥੇ ਦੇ ਕਿ ਲੋਕ ਬਾਹਰ ਦੇ ਆ ਅਗਰ ਤਾਂ ਸੁਲਤਾਨਪੁਰ ਹਲਕੇ ਦੇ ਨੇ ਫਿਰ ਸੁਲਤਾਨਪੁਰ ਹਲਕੇ ਦੇ ਤੁਸੀਂ ਦੱਸੋ ਹੋ ਸਕਦਾ ਪਿੰਡ ਦੇ ਲੋਕਲ ਆ ਆਲੇ ਦੁਆਲੇ ਦੇ ਸ਼ੁਰੂਆਤ ਹੋ ਗਈ ਜੀ ਅੱਜ ਉਹਦੀ ਨੀਂਹ ਪੱਟਣ ਦੀ ਸ਼ੁਰੂਆਤ ਹੋ ਗਈ ਮੈਂ ਕੱਲ੍ਹ ਵੀ ਅੱਜ ਤੁਹਾਡੀ ਇੰਟਰ ਕੀਤੀ ਮੈਂ ਤਾਂ ਪੁੱਛ ਰਿਹਾ ਸੀਗਾ ਕਿ ਅਗਰ ਕੱਲ੍ਹ ਨੂੰ ਪਾਰਟੀ ਕਹੇਗੀ ਕਿ ਆਪਣੇ ਬੇਟੇ ਨੂੰ ਆਜ਼ਾਦ ਨਾ ਲੜਾਓ ਫਿਰ ਇਹ ਵੀ ਬੇਟੇ ਨੂੰ ਪੁੱਛੋ ਨਹੀਂ ਤੁਹਾਨੂੰ ਕਹੇਗੀ ਫਿਰ ਮੈਨੂੰ ਕਹੇਗੀ ਤਾਂ ਮੈਂ ਹੁਣ ਇਹਨੂੰ ਜ਼ਬਰਦਸਤੀ ਥੋੜ੍ਹਾ ਨਾ ਬਿਠਾ ਦੂੰਗਾ ਆਫਟਰ ਆਲ 40 ਸਾਲ ਉਮਰ ਹੈ ਇਹਦੀ ਨਹੀਂ ਅਗਰ ਸੋਨੀਆ ਕੋ ਜਵਾਕ ਹੈ ਅਗਰ ਸੋਨੀਆ ਗਾਂਧੀ ਵੱਲੋਂ ਤੁਹਾਡੇ ਨਾਲ ਮੀਟਿੰਗ ਕੀਤੀ ਜਾਂਦੀ ਹੈ ਔਰ ਤੁਹਾਨੂੰ ਕਿਹਾ ਜਾਂਦਾ ਕਿ ਹਾਂ ਵੀ ਆਪਣੇ ਬੇਟੇ ਨੂੰ ਬਿਠਾਓ ਤੁਸੀਂ ਫਿਰ ਵੀ ਪ੍ਰਚਾਰ ਕਰਨ ਇੱਥੇ ਪਹੁੰਚੋਗੇ ਦੇਖੋ ਸੋਨੀਆ ਜੀ ਦਾ ਦੇਖੋ ਮੈਨੂੰ ਪਾਰਟੀ ਚੋਂ ਕੱਢ ਦੇਣਗੇ ਨਾ ਜਿਸ 'ਚ ਇਹਨਾਂ ਦੀ ਸ਼ਿਕਾਇਤ 'ਤੇ ਅਸਰ ਹੋਏਗਾ ਤਾਂ ਮੈਨੂੰ ਪਾਰਟੀ 'ਚੋਂ ਕਢਾਉਣ ਦੀ ਕੋਸ਼ਿਸ਼ ਹੈ ਮੰਨ ਲਓ ਸੋਨੀਆ ਜੀ ਮੈਨੂੰ ਕੱਢ ਦਿੰਦੇ ਆ ਫਿਰ ਮੈਂ ਯਾਰ ਇੰਨਾ ਘਟੀਆ ਨਹੀਂ ਕਿ ਮੈਂ ਆਜ਼ਾਦ ਕਪੂਰਥਲੇ ਲੜ ਲਾਂ ਇੱਥੇ ਤਾਂ ਰਾਵਣ ਦਾ ਨਾਸ਼ ਕਰਨ ਲਈ ਆਏ ਹਾਂ ਆਪਾਂ ਹਾਂ ਇਹ ਬਹੁਤ ਜ਼ਰੂਰੀ ਆ ਇਹ ਪਾਰਟੀ ਦੇ ਹਿੱਤ 'ਚ ਆ ਇਹੋ ਜਿਹੇ ਬੰਦਿਆਂ ਦਾ ਸਿਆਸਤ 'ਚ ਰਹਿਣ ਦਾ ਕੋਈ ਮਤਲਬ ਨਹੀਂ ਜਿਨ੍ਹਾਂ ਦੇ ਪਿੰਡ ਦੇ ਲੋਕ ਜਿਨ੍ਹਾਂ ਦੇ ਇਲਾਕੇ ਦੇ ਲੋਕ ਉਹਨਾਂ ਨੂੰ ਇੰਨਾ ਬੁਰਾ ਸਮਝਣ ਔਰ ਲੁੱਟਿਆ ਜਿਨ੍ਹਾਂ ਨੇ ਹੋਵੇ ਡਰੱਗ ਵਿਕਵਾਈ ਹੋਵੇ ਰੇਤਾ ਦਾ ਕੰਮ ਕੀਤਾ ਹੋਵੇ ਕਬਜ਼ੇ ਕੀਤੇ ਹੋਣ ਕੋਠੀਆਂ ਬਣਾਈਆਂ ਹੋਣ ਨਜਾਇਜ਼ ਲੋਕਾਂ 'ਤੇ ਰੇਪ ਦੇ ਪਰਚੇ ਯਾਰੋ ਇਸ ਕਦਰ MLA ਕਰਦੇ ਹੁੰਦੇ ਆ MLA ਨੇ ਉਹ ਲੈ ਮੈਂ ਇੱਕ ਗੱਲ ਹੋਰ ਸੁਣੋ ਮੈਂ ਤਾਂ ਅੱਜ ਹੈਰਾਨ ਹੋ ਗਿਆ ਕਹਿੰਦੇ ਗਊ ਗਊਸ਼ਾਲਾ ਜੋ ਫ੍ਰੀ 'ਚ ਲਿਆ ਆ ਇਹ ਕਦੇ ਸੁਣੀਆ ਯਾਰ MLA ਖੋਲ੍ਹ ਕੇ ਲਿਆ ਪੈਸੇ ਨਹੀਂ ਦਿੱਤੇ ਕਿਸੇ ਦੀ ਜ਼ਰੂਰਤ ਨਹੀਂ ਇਹ ਤੋਂ ਮੰਗ ਲੈ ਉਹ ਦੁੱਧ ਵੀ ਹੁਣ ਕਹਿੰਦੇ ਫੰਡਰ ਹੋ ਗਈ MLA ਵੀ ਫੰਡਰ ਹੋ ਗਿਆ ਕੱਲ੍ਹ ਤੁਸੀਂ ਕਿਹਾ ਸੀ ਕੱਲ੍ਹ ਤੋਂ ਇੱਥੇ ਚੋਣ ਪ੍ਰਚਾਰ ਲਈ ਆ ਰਹੇ ਹੋ ਇਸ ਤੋਂ ਪਹਿਲਾਂ PTU ਵਿੱਚ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ ਉਦੋਂ ਤੁਸੀਂ ਕਿਹਾ ਕਿ ਅਗਰ ਟਿਕਟ ਮਿਲੇਗੀ ਤਾਂ ਫੇਰ ਹੀ ਜਾਓਗੇ ਫੇਰ ਜਾਓ ਲੇਕਿਨ ਫਿਰ ਹੁਣ ਦੋਨਾਂ ਦੇ ਫਰਕ ਉਹਦੇ ਫਰਕ ਇਹ ਆ ਕਿ ਜੇ ਉਹ ਮੇਰੀ ਸ਼ਿਕਾਇਤ ਐਡੇ ਵੱਡੇ ਪੱਧਰ 'ਤੇ ਨਾ ਕਰਦਾ ਤਾਂ ਰਾਣਾ ਐਡਾ ਘਟੀਆ ਨਹੀਂ ਕਿ ਕਿਸੇ ਦੇ ਪਿੰਡ ਜਾ ਕੇ ਪ੍ਰਚਾਰ ਕਰੇ ਅੱਜ ਮੈਂ ਉਹਨੂੰ ਚੈਲੰਜ ਕਰਕੇ ਜਾ ਰਿਹਾ ਕਿ ਪਿਓ ਦਾ ਪੁੱਤਾ ਬਚ ਕੇ ਵਿਖਾ ਦੂੰ ਮੈਨੂੰ ਕਿੰਨੀ ਵੋਟ ਮੰਨਦੇ ਹੋ ਕਿ ਤੁਹਾਨੂੰ ਉੱਥੇ ਰਾਣਾ ਪਿੰਡ ਪਤਾ ਨੂੰ ਪੈ ਸਕਦੀ ਹੈ ਚੀਮਾ ਜੇ ਸਕਦਾ ਇਹ ਤਾਂ ਲੋਕਾਂ ਨੂੰ ਪੁੱਛੋ ਕਹਿ ਰਹੇ ਸੀ ਨਾ ਕਿ ਨਹੀਂ ਦੇਖੋ ਉਹ ਤੇਜੇ ਨਵਤੇਜ ਸਿੰਘ ਚੀਮਾ ਮੈਨੂੰ ਇੰਨਾ ਪਤਾ ਜੇ ਪੰਜ ਬੰਦੇ ਲੜਨਗੇ ਤਾਂ ਪੰਜਵੇਂ ਨੰਬਰ 'ਤੇ ਆਏਗਾ ਚਾਰ ਲੜਨਗੇ ਤਾਂ ਚੌਥੇ 'ਤੇ ਵੋਟ ਵੱਧ ਗਈ ਫਿਰ ਮੈਂ ਸਿਆਸਤ ਛੱਡ ਇਹਦੇ ਨਾਲ ਵੋਟਾਂ ਨਵਤੇਜ ਚੀਮੇ ਨੂੰ ਕੈਂਡੀਡੇਟ ਕਾਂਗਰਸ ਦਾ ਹੋਵੇ ਇਹਦੇ ਨਾਲ ਵੱਧ ਵੋਟਾਂ ਲੈ ਜਾਏਗਾ ਸਿਆਸਤ ਛੱਡ ਦੂੰ ਤੁਸੀਂ ਕਹਿ ਰਹੇ ਹੋ ਕਿ ਅਸੀਂ ਕਾਂਗਰਸ ਨੂੰ ਬਚਾਉਣ ਲਈ ਨਵਤੇਜ ਸਿੰਘ ਚੀਮਾ ਕਹਿ ਰਹੇ ਕਿ ਕਾਂਗਰਸ ਨੂੰ ਹਰਾ ਰਹੇ ਹਾਂ ਬਈ ਦੇਖੋ ਮੈਂ ਤਾਂ ਨਵਤੇਜ ਚੀਮੇ ਨੂੰ ਹਰਾਉਣ ਲਈ ਆਇਆ ਜੇ ਉਹ ਹਾਲੇ ਵੀ ਨਹੀਂ ਸਮਝਦਾ ਉਹ ਜੇ ਇੱਕ ਮਿੰਟ ਜੇ ਉਹ ਹਾਲੇ ਵੀ ਉਹ ਮਹਿਸੂਸ ਨਹੀਂ ਕਰਦਾ ਕਿ ਉਹ ਬੁਰੀ ਤਰ੍ਹਾਂ ਹਾਰ ਰਿਹਾ ਜ਼ਮਾਨਤ ਉਹਦੀ ਜ਼ਬਤ ਹੋ ਰਹੀ ਹੈ ਮੇਰੇ ਖਿਆਲ ਨਾਲ ਉਹਨੂੰ ਆਪਣਾ ਇੱਕ ਵਾਰ ਫਿਰ ਮੰਥਨ ਕਰਕੇ ਟਿਕਟ ਸਰੈਂਡਰ ਕਰੇਗਾ ਤੇ ਉਹਦੀ ਸ਼ਾਇਦ ਇੱਜ਼ਤ ਬਚੇ ਚਾਰ ਵਿਧਾਇਕ ਕਹਿੰਦੇ ਤੁਹਾਡੇ ਖਿਲਾਫ ਹਾਈ ਕਮਾਂਡ ਨੂੰ ਚਿੱਠੀ ਲਿਖੀ ਕੀ ਤੁਹਾਡੇ ਨਾਲ ਕੋਈ ਵਿਧਾਇਕ ਨਹੀਂ ਜਿਹੜੇ ਚਿੱਠੀ ਲਿਖ ਸਕਦੇ ਹਾਈ ਕਮਾਂਡ ਨੂੰ ਕਿ ਹਾਂ ਵੀ ਤੁਸੀਂ ਸਹੀ ਮੇਰੇ ਨਾਲ ਤਾਂ ਬਹੁਤ ਵਿਧਾਇਕ ਆ ਫਿਰ ਚਿੱਠੀ ਕਿਉਂ ਨਹੀਂ ਨਹੀਂ ਚਿੱਠੀ ਮੈਂ ਬੱਚੇ ਵਾਂਗਰ ਨਹੀਂ ਰੋਂਦਾ ਇਹ ਤਾਂ ਰੋਈ ਤੁਰੇ ਜਾਂਦੇ ਮੈਨੂੰ ਦੇਖ ਕੇ ਮੇਰੀ ਬਾਤ ਹੈ ਮੈਂ ਜਿੱਥੇ ਵੀ ਜਾਂਦਾ ਮੇਰਾ ਪਿਆਰ ਹੈ ਲੋਕਾਂ 'ਚ ਸੁਲਤਾਨਪੁਰ ਦੇ ਲੋਕਾਂ 'ਚ RCF ਕੱਲ੍ਹ ਮੈਂ ਗਿਆ ਉਹ ਕਹਿੰਦੇ ਰਾਣਾ ਜੀ ਤੂੰ ਨਾ ਵੀ ਆਉਂਦਾ ਨਾ ਤਾਂ ਤੇਰਾ ਮੁੰਡਾ ਖੜਾ ਆਜ਼ਾਦ ਹੈ ਅਸੀਂ ਉਹ ਕਰਜ਼ਾ 2006 ਵਾਲਾ ਮੋੜਨਾ ਕੋਈ ਕੰਮ ਕੀਤਾ ਸੀ ਰਾਣੇ ਨੇ RCF ਲਈ ਇੱਦਾਂ ਹੀ ਪਿੰਡੋ ਪਿੰਡ ਲੋਕ ਤਿਆਰ ਬੈਠੇ ਆ ਕਹਿੰਦੇ ਵੀ ਰਾਣਾ ਸਾਡੇ ਕੰਮ ਆਇਆ ਕਦੋਂ ED ਵੱਲੋਂ ਆਪਣੇ ਮੁੱਖ ਮੰਤਰੀ ਦੇਖੋ ਜੀ ਚੰਨੀ ਦੇ ਰਿਸ਼ਤੇਦਾਰ 'ਤੇ ਰੇਡ ਹੋਈ ਆ ਉਹਦੇ 'ਚ ਪੈਸੇ ਮਿਲੇ ਨਹੀਂ ਮਿਲੇ ਮੈਨੂੰ ਨਹੀਂ ਪਤਾ ਲੇਕਿਨ ਜੇ ਰਿਸ਼ਤੇਦਾਰ ਕੋਈ ਕੰਮ ਕਰ ਰਿਹਾ ਜੇ ਕੱਲ੍ਹ ਨੂੰ ਕਿਸੇ ਦਾ ਮੁੰਡਾ ਹੀ ਕੋਈ ਮਾੜਾ ਕੰਮ ਕਰੇ ਬਾਪ ਦਾ ਕੀ ਕਸੂਰ ਹੈ ਚੰਨੀ ਸਾਹਿਬ ਦਾ ਕੀ ਇਫ ਹੀ ਵਿਨਸ ਹੀ ਵਿਲ ਸਰਵ ਦੀ ਪੀਪਲ ਆਫ ਸੁਲਤਾਨਪੁਰ ਵਿਦ ਡੈਡੀਕੇਸ਼ਨ